सब्सक्राइब करें और साथ ही बेल के आइकन को दबा दें ताकि हर नई आने वाली वीडियो आपको बार वक्त मिल सके। अस्सलाम वालेकुम नाज़रीन, मैं हूं तुहाडा मेज़बान हाफिज़ शहबाज़ हुसैन। अज असी लाला कबड्डी क्लब दे विच मौजूद हां। अज ऐसे ऐसा अखाड़े दे विच मौजूद हां कि जिथे पुराने खिलाड़ियों ने ट्रेनिंग की और उन्होंने इथों ट्रेनिंग हासिल करके मुल्की और गैर मुल्की मैचेस खेले और पाकिस्तान का नाम रोशन किया। इतने हूं असं थोड़ी मुलाकात भी करावांगे मायनाज खिलाड़ियों के नाल, जिस तरह के लाला जाबर कंबो अज साडे नाल भी मौजूद होणगे, उन्हां नाल भी थोड़ी मुलाकात करावांगे जिन्होंने आस्ट्रेलिया का कप भी जितया और पाकिस्तान का नाम रोशन किया। मुल्की और गैर मुल्की मैचेस भी उन्होंने खेले, तो हूं उन्होंने मुलाकात भी करावांगे ते नाले करांगे उन्होंने गल्लां। ते साडे दोस्तां दे अगे गुजारिश आ जेडे साडे इस इंटरव्यू नू देख रहे ने, उन्होंने गुजारिश करांगे कि साडे व्हाट्सएप नंबर ते सानू मैसेज करो और अपनी राय का इजहार करो ते नाले सानू दसो कि असी किसी भी खिलाड़ी दे नाल जिन्हां नाल तुहाडा दिल करदा है गलबात करन दे नाल, मुलाकात करन दे नाल, या फिर तुसी उन्हां नाल लाइव गल करना चाहते जे सानू तुसी दसो, असी तुहानू उन्हां कोल लैके भी चलांगे, गलबात भी करावांगे और करावांगे तुहाडी एक शानदार जी मुलाकात। और नाज़रीन इस वक्त असी लाला कबड्डी क्लब यानी कि कंबो बरादरां दे एक अखाड़े दे विच मौजूद हां। तुसी मेरी बैक साइड ते देख सकते हो, तुहानू खिलाड़ी भी नजर आ रहे होणगे और तुहानू लाला जाबर कंबो भी नजर आ रहे होणगे। और इस टाइम साडी जिहड़ी मुलाकात है और साडी इंटरव्यू करन दा मकसद है वह है कि खिलाड़ियों नू उच्चे लैवल ते लैके जाण दी और मुल्की और गैर मुल्की लोगों नू इंप्रूव कराण दी, लोगों नू दिखाण दा कि साडे के जिहड़े खिलाड़ी ने वह किस तरह ट्रेनिंग करते हैं और साडे खिलाड़ी कित्थों तक मेहनत करते हैं और किन्नी उन्हां दी मेहनत हुंदी है जित्थों तक वह जाते हैं। वेलकम बैक नाज़रीन, तुसी देख सकते हो कि असी लाला कबड्डी क्लब दे अंदर मौजूद हां और इस टाइम खिलाड़ी अपने पूरे जोशो खरोश दे नाल तैयारी कर रहे हैं। और तुहानूं असी पहले अपने इंटरव्यू दे स्टार्ट दे विच दस्या सी कि असी तुहाडी मुलाकात करावांगे लाला जाबर कंबो साहब दे नाल और करावांगे उन्हां दे नाल तुहाडी मुलाकात और करांगे असी उन्हां दे नाल सारियां गल्लां। अज ओह काफी देर बाद सानूं नजर आए ने ते साडा दिल कीता कि असी तुहाडी वी मुलाकात उन्हां दे नाल कराईए। ते नाज़रीन तुसी अगर तुहानूं साडे मैसेज और प्रोग्राम साडे अच्छे लगदे ने ते सानूं जरूर लाइक और शेयर लाजमी करियो। इंशाअल्लाह अज़ीज़ तुहाडी मुलाकात करीब असी लाला दे नाल करावांगे, लाला जाबर कंबो दे नाल और उन्हां दे ट्रेनर दे नाल। और उम्मीद करते हैं कि तुसी साडे इस इंटरव्यू नूं जरूर लाइक करोगे और शेयर करोगे और सानू अपने कमेंट्स के जरिए जरूर दसोगे साडा इंटरव्यू कैसा रहा। तो गल करते हैं लाला जाबर कंबो दे नाल। अस्सलाम वालेकुम, क्या हाल है लाला जी? ठीक ठाक, कैसी तबीयत? दुआ शुक्र। काफी दिन बाद तुहानू काफी देर तो बाद ही देखा, कि गायब रहे? गायब कितने रहना, बस वायरस का करके हर बंदा घरों निकलने परेशान हो निकलना कितने। हाँ जी बिल्कुल, वायरस की वजह के नाल पूरा पूरा पाकिस्तान ने बल्कि पूरी दुनिया लॉकडाउन हुई है ते काफी सारा असर भी खेलों पे है। और खेलों के हवाले के नाल तुसी की कहना चाहोगे? खेलों के हवाले ना ये है कि ग्राउंड वायरस का करके बड़े रहा, यानी कि आवाम नू ग्राउंड जेडे बड़े बेताब, यानी कि नहीं वो जो मैचेस मिलते वेखण आम नू ਉਹ ਜਿਹਾ ਸ਼ੌਕ ਨਹੀਂ ਰਹਿ ਗਿਆ ਕਿਉਂਕਿ ਵਾਇਰਸ ਦੀ ਵਜ੍ਹਾ ਤੋਂ ਫਿਰ ਸ਼ੌਕ ਘੱਟ ਜਾਂਦਾ ਵਾ। ਤੇ ਲਾਲੇ ਤੁਹਾਨੂੰ ਕਾਫੀ ਦੇਰ ਬਾਅਦ ਇਸ ਗਰਾਊਂਡ ਵਿਚ ਦੇਖ ਰਹੇ ਹਾਂ, ਮੈਂ ਤੇ ਖੈਰ ਕਾਫੀ ਦੇਰ ਬਾਅਦ ਦੇਖ ਰਿਹਾ ਤੇ ਲੇਕਿਨ ਕਾਫੀ ਖੁਸ਼ੀ ਹੋਈ ਹੈ ਤੇ ਤੁਹਾਡੇ ਫਰੈਂਡ ਵੀ ਤੁਹਾਡੇ ਨਾਲ ਮੌਜੂਦ ਹੈ ਤੇ ਤੁਸੀਂ ਕਿੰਨੀ ਅੱਜ ਤੋਂ ਸੁਣਿਆ ਕਿ ਤੁਸੀਂ ਮਾਸ਼ਾਅੱਲਾ ਕਾਫੀ ਅੱਛੇ ਆਪਣਾ ਟ੍ਰੇਨਿੰਗ ਕਰ ਰਹੇ ਹੋ ਔਰ ਕਾਫੀ ਅੱਛੇ ਆਪਣੀ ਐਕਸਰਸਾਈਜ਼ ਕਰ ਰਹੇ ਹੋ ਤੇ ਦਿਨ ਦੇ ਵਿਚ ਕਿੰਨੀ ਦਫਾ ਐਕਸਰਸਾਈਜ਼ ਕਰਦੇ ਹੋ ਤੇ ਕਿੱਥੇ ਕਰਦੇ ਹੋ? ये तो स्टाफ उन्होंने ट्रेनिंग करवानी है, दिन के किन्नी करते? चार घंटे छे घंटे तकरीबन, तीन दिहाड़ी ना तीन दफा ट्रेनिंग करी दी। माशाल्लाह तीन दफा ट्रेनिंग कर रहे हो। जिहड़ा अजकल वायरस की वजह के नाल काफी सारी दुनिया भी मुतासर है और साडियां टीमां भी काफी सारा साडे खेल जिहड़े ने काफी ज्यादा मुतासर होए ने ते कबड्डी ते इहदा किन्ना ज्यादा असर पिया? बस जी साडी ते इह दबाव आ गया करोना तो जड़ी गल्लां दा आवाम जड़ी पुरसकू। कबड्डी ते इहदा किन्ना असर पिया? असर ओह तो मैं दसण लगा ना कि इह जाऊगी किसे बन्ने ते कबड्डी गांह आऊगी, जे किसे बन्ने जाऊगी ते खेलां साडियां गांह शौक वधेगा, गांह खेलां होणगियां, मैच होणगे। जदों इह चीज़ जड़ी इह अल्लाह पाक कोलों इक बिमारी है, ठीक है, अल्लाह पाक माफ करे जी ते हर इंसान नूं महफूज रखे। ते जदों इह खत्म होगी, इह लॉकडाउन खत्म हो गया, हर शाय खत्म होगी ते ऑटोमैटिक मैच शुरू हो जाने, मैच शुरू हो जाने, गेमां शुरू होनियां, ग्राउंड जां बाद हो जाने, ठीक है ना। इहदे नाल बहुत असर पिया गेमां ते।
ਤੇ ਹੁਣ ਤੁਸੀਂ ਤੁਹਾਡਾ ਕਿਸੇ ਨਾਲ ਕੋਈ ਮੁਲਕੀ ਔਰ ਗੈਰ ਮੁਲਕੀ ਜਿੰਨੇ ਵੀ ਮੈਚਸ ਹੋਏ ਨੇ ਜਾਂ ਤੁਸੀਂ ਆਸਟ੍ਰੇਲੀਆ ਕੱਪ ਵਿਨ ਕੀਤਾ ਉਹਦੇ ਮੁਤਾਲਕ ਤੁਸੀਂ ਕੀ ਕਹਿਣਾ ਚਾਹੋਗੇ? ਆਸਟ੍ਰੇਲੀਆ ਦੇ ਵਿੱਚ ਤੁਸੀਂ ਕਿੰਨੇ ਕਿੰਨੇ ਲੋਕਾਂ ਨਾਲ ਮਿਲੇ ਜਾਂ ਤੁਸੀਂ ਕਿਸੇ ਨੂੰ ਇੰਟਰਵਿਊ ਦਿੱਤਾ? ਇੰਟਰਵਿਊ ਉੱਥੇ ਕਾਫੀ ਲੋਕਾਂ ਨੂੰ ਮਿਲਿਆ, ਕਾਫੀ ਲੋਕਾਂ ਨੂੰ ਪਿਆਰ ਮੁਹੱਬਤ ਕੀਤਾ। ਠੀਕ ਹੈ, ਮਾਂ ਪਿਓ ਦੀਆਂ ਉਸਤਾਦਾਂ ਦੀਆਂ ਦੁਆਵਾਂ, ਪੀਰ ਮੁਰਸ਼ਿਦਾਂ ਦੀਆਂ ਦੁਆਵਾਂ ਨਾਲ ਸਾਰਾ ਕੁਝ ਇਨਸਾਨ ਇੱਥੋਂ ਦੀਆਂ ਪਹੁੰਚਦਾ, ਨਹੀਂ ਤਾਂ ਇਨਸਾਨ ਤੇ ਕੁਝ ਨਹੀਂ। ਮੈਂ ਤੇ ਇਹਨਾਂ ਤੇ ਕੁਝ ਇਨਸਾਨ ਦੀ ਬੰਦ ਆਪਣੀ ਕੋਈ ਹੋਣੀ ਚਾਹੀਦੀ ਪਹਿਚਾਣ ਕੇ, ਜਿਹੜਾ ਕਿਸੇ ਨਾਲ ਗੱਲ ਕਰੇ ਪਿਆਰ ਮੁਹੱਬਤ ਉਹਦੇ ਵਿੱਚ ਹੋਣਾ ਚਾਹੀਦਾ, ਚਾਹੇ ਵੱਡਾ ਹੋਵੇ ਚਾਹੇ ਛੋਟਾ ਹੋਵੇ। ਇਹ ਚੀਜ਼ਾਂ ਜਿਹੜੀਆਂ ਉਹ ਇਨਸਾਨ ਨੂੰ ਖੁਦ ਹੀ ਅੱਗੇ ਲੈ ਜਾਂਦੀਆਂ, ਫਿਰ ਬੰਦੇ ਇਨਸਾਨ ਨੂੰ ਖੁਦ ਨਹੀਂ ਪਤਾ ਚੱਲਦਾ ਕਿ ਮੈਂ ਕਿੱਧਰ ਜਾ ਰਿਹਾ, ਕਿਹੜੀ ਮੰਜ਼ਿਲ ਹੈ ਮੇਰੀ, ਉਹ ਅਟਕ ਮੜ ਗੱਲਾਂ ਪਾਗਲੋਂ ਰਾਹ ਖੁੱਲ ਜਾਂਦੇ ਉਸ। ਕੋਈ ਆਵਾਮ ਜਿਹੜੀ ਹੁੰਦੀ ਹੈ ਤੁਹਾਡੇ ਨਾਲ, ਜਿਹੜੇ ਫੈਨ ਤੁਹਾਡੇ, ਉਹ ਤੁਹਾਡੇ ਨਾਲ ਪਿਆਰ ਇੰਨਾ ਕਰਦੇ ਆ ਕਿ ਇੱਕ ਇਨਸਾਨ ਤੁਹਾਡੇ ਨਾਲ ਪਿਆਰ ਕਰਦਾ, ਦੋ ਕਦਮ ਚੱਲਦਾ, ਤੁਸੀਂ ਉਹਦੇ ਨਾਲ ਚਾਰ ਕਦਮ ਚੱਲ ਗਏ, ਉਦੋਂ ਗੱਲਾਂ ਪਾਕ ਹੋਰ ਖੁਸ਼ ਹੋਏਗਾ, ਅੱਲਾ ਪਾਕ ਹੋਰ ਇੱਜ਼ਤ ਦੇਗਾ ਉਹਦੇ ਵਿੱਚ ਨਾ। ਤੇ ਉਸਤਾਦਾਂ ਦੀ ਇੱਜ਼ਤਾਂ, ਮਾਂ ਪਿਓ ਦੀਆਂ ਦੁਆਵਾਂ ਜਿਹੜੀਆਂ, ਇਹ ਬੰਦੇ ਬੜੇ ਦੂਰ ਰਹੇ। ਅੱਛਾ, ਮੈਂ ਤੁਹਾਡੇ ਕੋਲ ਸਵਾਲ ਕਰਨਾ ਚਾਹ ਰਿਹਾ ਤੇ ਨਜ਼ਰ ਲਾਲਾ ਜੀ, ਸਾਡਾ ਦੂਸਰਾ ਔਰ ਆਖਰੀ ਸਵਾਲ ਤੁਹਾਡੇ ਕੋਲ ਕਿ ਆਸਟ੍ਰੇਲੀਆ ਦੇ ਵਿੱਚ ਤੁਹਾਡੇ ਕਾਫੀ ਸਾਰੇ ਮੈਸੇਜ ਹੋਣ, ਉੱਥੇ ਵੀ ਤੁਹਾਡੇ ਕਾਫੀ ਫੈਨ ਮੌਜੂਦ ਨੇ, ਤੁਹਾਡੇ ਮਿਲਣ ਵਾਲੇ, ਤੁਹਾਨੂੰ ਚਾਹਣ ਵਾਲੇ, ਉਹਨਾਂ ਨੂੰ ਤੁਸੀਂ ਕੀ ਪੈਗਾਮ ਦੇਣਾ ਚਾਹੋਗੇ? ਪੈਗਾਮ ਉਹਨਾਂ ਨੂੰ ਇਹੋ ਜਿਹਾ ਕਿ ਜੀ ਤੁਸੀਂ ਇਸ ਮੰਜ਼ਿਲ ਤੇ ਆਉਣ ਲਈ ਨਾ ਸਭ ਤੋਂ ਪਹਿਲੇ ਤੇ ਇੱਕ ਮਾਂ ਪਿਓ ਤੇ ਉਸਤਾਦ, ਜਿਹੜਾ ਇਹ ਬਹੁਤ ਗਨਗੀਨ ਉਤਲਾ ਰੁਤਬੇ ਦਾ ਜਿਹੜੀਆਂ ਗੱਲਾਂ, ਠੀਕ ਹੈ ਨਾ, ਇਹ ਚੀਜ਼ਾਂ ਜਿਹੜੀਆਂ ਤੁਸੀਂ ਇਹਨਾਂ ਦਾ ਇੱਕ ਪਕਾ ਲਓਗੇ ਨਾ ਤਾਂ ਤੁਹਾਨੂੰ ਅੱਲਾ ਪਾਕ ਆਪੇ ਖੁਦ ਬਖੁਦ, ਫੈਨ ਵੀ ਇੱਜ਼ਤ ਕਰੇਗਾ ਤੁਹਾਡੀ, ਹਰ ਬੰਦਾ ਛੋਟੇ ਤੋਂ ਲੈ ਕੇ ਵੱਡਾ ਇੱਜ਼ਤ ਕਰੇ, ਕਿਉਂਕਿ ਇੱਕ ਇਨਸਾਨੀ ਤੋਂ ਜ਼ਬਾਨ ਬੰਦੇ ਦੀ ਹੋ ਜਾਂਦੀ ਨਾ ਕਿ ਜਿੱਦਾਂ ਦਾ ਬੰਦੇ ਨੇ ਕਿਸੇ ਨਾਲ ਬੋਲਣਾ ਨਾ ਉਦਾਂ ਦਾ ਅੱਗੋਂ ਜਵਾਬ ਮਿਲਣਾ। ਤੇ ਇਹ ਜਿਹੜੇ ਤੁਹਾਨੂੰ ਤੁਸੀਂ ਫੈਨ ਹੈ, ਜਿੰਨੇ ਵੀ ਫੈਨ ਹੈ, ਜੇ ਗੇਮ ਕਰਦੇ ਆ, ਸਪੋਰਟਸਮੈਨ ਹੈ, ਜਿੰਨੇ ਵੀ ਆ ਲੜਕੇ ਆ, ਛੋਟੇ ਵੱਡੇ, ਸਾਰਿਆਂ ਨੂੰ ਪੈਗਾਮ ਮੇਰਾ ਇਹੋ ਹੀ ਹੈ ਕਿ ਆਪਣੇ ਮਾਂ ਪਿਓ ਦੀ, ਆਪਣੇ ਉਸਤਾਦ ਦੀ ਤੇ ਆਪਣੇ ਨਾਲ ਵੱਡਿਆਂ ਦੀ, ਛੋਟਿਆਂ ਦੀ ਇੱਜ਼ਤ ਕਰੋ, ਪੀਰ ਮੁਰਸ਼ਿਦ ਦੀ ਇੱਜ਼ਤ ਕਰੋ, ਤੇ ਇਹ ਚੀਜ਼ਾਂ ਸਾਰੀਆਂ ਤੁਹਾਨੂੰ ਲੱਭ ਜਾਣਗੀਆਂ, ਠੀਕ ਹੈ ਨਾ। ਸਾਡੇ ਨਾਲ ਹੁਣ ਲਾਲਾ ਜਾਬਰ ਘੁੰਬੋ ਦੇ ਛੋਟੇ ਭਾਈ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਇਹਨਾਂ ਨੂੰ ਅੱਲਾ ਪਾਕ ਨੇ ਸਿਹਤ ਔਰ ਤੰਦਰੁਸਤੀ ਅਤਾ ਫਰਮਾਈ ਹੈ, ਇਹਨਾਂ ਦੀ ਲੱਤ ਫ੍ਰੈਕਚਰ ਹੋ ਗਈ ਸੀ, ਅਸੀਂ ਵੀ ਅੱਲਾ ਤੋਂ ਦੁਆ ਕਰਾਂਗੇ ਅੱਲਾ ਪਾਕ ਇਹਨਾਂ ਨੂੰ ਸਿਹਤ ਕਾਮਲਾ ਆਸਰਾ ਅਤਾ ਫਰਮਾਏ। ਤੇ ਕਾਫੀ ਦੇਰ ਬਾਅਦ ਯਾਨੀ ਕਿ ਇੱਕ ਮਹੀਨੇ ਬਾਅਦ ਦੁਬਾਰਾ ਗਰਾਊਂਡ ਦੇ ਵਿੱਚ ਆਏ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੀ, ਤੇ ਉਹਨਾਂ ਦੇ ਲੈਣੇ ਤਾਸਰਾਤ ਉਹ ਕੀ ਕਹਿੰਦੇ ਨੇ? ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ, ਕੀ ਹਾਲ ਹੈ? ਠੀਕ ਠਾਕ, ਖੈਰ ਖਰੀਅਤ? ਹਾਂਜੀ ਸ਼ੁਕਰ। ਕਿੰਨੀ ਦੇਰ ਬਾਅਦ ਗਰਾਊਂਡ ਚ ਆਏ ਹੋ? ਜੀ ਮੈਨੂੰ ਮਹੀਨਾ ਹੋ ਗਿਆ ਗਰਾਊਂਡ। ਤੇ ਸੱਟ ਕਿਸ ਤਰ੍ਹਾਂ ਤੁਸੀਂ ਲਗਵਾ ਲਈ? ਖੇਡਦਾ ਹੀ ਆਪਣਾ ਵਜ਼ਨ ਪਾ ਗਿਆ ਸੱਟ ਦਾ। ਹਾਂਜੀ, ਤੇ ਤੁਸੀਂ ਹੁਣ ਕਿੰਨੇ ਕਿਸ ਤਰ੍ਹਾਂ ਤੁਹਾਡੀ ਟ੍ਰੇਨਿੰਗ ਜਾ ਰਹੀ ਹੈ ਔਰ ਤੁਹਾਡਾ ਟ੍ਰੇਨਿੰਗ ਕੌਣ ਹੈ? ਟ੍ਰੇਨਰ ਮੇਰਾ ਉਸਤਾਦ ਹੀ ਹੈ ਜੀ, ਜਿੰਮ ਸ਼ੈਮੀ ਮਾਰੀ ਦੀ ਫਿਲਹਾਲ, ਹਰਾਨਾ ਸੁਣਨ ਨਹੀਂ ਕਰੀ ਦੀ ਅਜੇ ਸੱਟ ਦੀ ਵਜ੍ਹਾ ਨਾਲ, ਬਾਕੀ ਉਸਤਾਦ ਹੀ ਹੈ ਜੀ, ਜਿੰਮ ਸ਼ੈਮੀ ਮਾਰੀ ਦੀ ਫਿਲਹਾਲ, ਹਰਾਨਾ ਸੁਣਨ ਨਹੀਂ ਕਰੀ ਦੀ ਅਜੇ ਸੱਟ ਦੀ ਵਜ੍ਹਾ ਨਾਲ, ਬਾਕੀ ਥੋੜੇ ਦੇਰ ਬਾਅਦ ਫਿਰ ਟ੍ਰੇਨ ਜਾਰੀ ਕਰਾਂਗਾ। ਤੇ ਨਾਜ਼ਰੀਨ, ਤੁਸੀਂ ਦੇਖਿਆ, ਤੁਸੀਂ ਸੁਣਿਆ ਕਿ ਲਾਲਾ ਜਾਬਰ ਘੁੰਬੋ ਦੇ ਛੋਟੇ ਭਾਈ ਉਹਨਾਂ ਨੂੰ ਟ੍ਰੇਨ ਕਰ ਰਹੇ ਨੇ, ਉਹਨਾਂ ਦੇ ਟ੍ਰੇਨਰ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਥੋੜੀ ਜਿਹੀ ਔਰ ਉਸ ਤੋਂ ਬਾਅਦ ਇਨਸ਼ਾਅੱਲਾ ਅਸੀਂ ਲਾਵਾਂਗੇ ਇਜਾਜ਼ਤ ਤੇ ਫਿਰ ਇਨਸ਼ਾਅੱਲਾ ਨੈਕਸਟ ਇੰਟਰਵਿਊ ਦੇ ਵਿੱਚ ਅਸੀਂ ਜਿਹੜਾ ਨਾ ਤੁਹਾਨੂੰ ਖੁੱਲ੍ਹ ਕੇ ਕਰਾਂਗੇ ਤੁਹਾਡੇ ਨਾਲ ਗੱਪਸ਼ਪ। ਤੇ ਉਸਤਾਦ ਸਾਹਿਬ ਮੌਜੂਦ ਨੇ, ਥੋੜਾ ਜਿਹਾ ਉਹਨਾਂ ਨਾਲ ਵੀ ਗੱਲਬਾਤ ਕਰ ਲਈਏ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ, ਕੀ ਹਾਲ ਚਾਲ ਹੈ? ਅਲਹਮਦੁਲਿਲਾ, ਤਬੀਅਤ ਸਹੀ? ਠੀਕ, ਬਿਲਕੁਲ ਠੀਕ। ਇੰਨੇ ਸਾਰੇ ਲੋਕਾਂ ਨੂੰ ਤੁਸੀਂ ਟ੍ਰੇਨ ਕਰ ਰਹੇ ਹੋ, ਮਾਸ਼ਾਅੱਲਾ ਕਾਫੀ ਸਾਰੇ ਲੋਕਾਂ ਨੂੰ ਤੁਸੀਂ ਟ੍ਰੇਨ ਕੀਤਾ ਔਰ ਮੁਲਕੀ ਔਰ ਗੈਰ ਮੁਲਕੀ ਲੈਵਲ ਤੇ ਉਹ ਲੋਕ ਗਏ ਨੇ, ਤੇ ਉਹਨਾਂ ਚ ਤੁਹਾਡੀ ਵੀ ਇੱਜ਼ਤ ਹੈ ਮਾਸ਼ਾਅੱਲਾ, ਉਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਹੈ, ਤੇ ਉਹਨਾਂ ਨੂੰ ਤੁਸੀਂ ਕੀ ਜਵਾਬ ਦੇਣਾ ਚਾਹੋ? ਬਿਸਮਿਲ੍ਲਾ ਰਹਿਮਾਨ ਰਹੀਮ, ਲਾਲਾ ਅਕਰਮ ਮੇਰਾ ਨਾਂ ਹੈ ਜੀ। ਮੈਂ ਕੋਈ ਤਕਰੀਬਨ 8-10 ਸਾਲ ਤੋਂ ਲੜਕਿਆਂ ਨੂੰ ਟ੍ਰੇਨਿੰਗ ਕਰ ਰਿਹਾ ਜੀ, ਔਰ ਜਿਹਦੇ ਵਿੱਚ ਲਾਲਾ ਬੈਦੁੱਲਾ ਵੀ ਹੈ, ਮਤਲੂਬ ਆ, ਤਜੰਬਲ ਬਾਜਵਾ ਸੀ, ਠੀਕ ਹੈ ਨਾ ਜੀ। ਇਹ ਸਾਡੀ ਕਲੱਬ ਦੇ, ਲਾਲਾ ਕਲੱਬ ਦੇ ਇੱਕ ਹਿੱਸੇ ਸੀ, ਠੀਕ ਹੈ। ਅਤੇ ਉਸ ਤੋਂ ਬਾਅਦ ਜਾਬਰ ਘੁੰਬੋ ਆ, ਅਲਹਮਦੁਲਿਲਾ ਇਸ ਲੜਕੇ ਨੇ ਇੰਨੀ ਮਿਹਨਤ ਕੀਤੀ ਆ, ਇਹਨੂੰ ਮੈਂ ਜੋ ਕਿਹਾ ਇਸ ਲੜਕੇ ਨੇ ਉਹੀ ਕੰਮ ਕੀਤਾ। ਅੱਲਾਹ ਤਾਲਾ ਨੇ ਇਹਨੂੰ ਸੋਚ ਤੋਂ ਜ਼ਿਆਦਾ ਇੱਜ਼ਤ ਦਿੱਤੀ ਹੈ ਅਤੇ ਰੂਜ ਤੇ ਪਹੁੰਚਾਇਆ। ਇਹਦਾ ਇਹੀ ਵਜ੍ਹਾ ਹੈ ਕਿ ਇਹਨੂੰ ਮੈਂ ਕਿਹਾ ਕਿ ਇਹ ਮਾੜਾ ਜਗ੍ਹਾ ਇੱਥੇ ਨਹੀਂ ਜਾਣਾ, ਇਹ ਨਹੀਂ ਗਿਆ, ਠੀਕ ਹੈ ਨਾ। ਇਹਨੇ ਉਹ ਟ੍ਰੇਨਿੰਗ ਕੀਤੀ ਹੈ, ਇਹਨੂੰ ਕਿਹਾ ਕਿ ਤੂੰ 1000 ਡੰਡ ਮਾਰਨੇ, ਇਹਨੇ 1200 ਮਾਰੇ ਆ। ਜਿਹੜਾ ਬੱਚਾ ਇਸ ਲਾਇਕ ਹੋਏਗਾ, ਅੱਲਾਹ ਤਾਲਾ ਇਹ ਉਸਤਾਦਾਂ ਦਾ ਤਾਬੇਦਾਰ ਹੋਏਗਾ, ਮਾਂ ਪਿਓ ਦਾ, ਉਹਨੂੰ ਅੱਲਾਹ ਤਾਲਾ ਉਹਨੂੰ ਇੱਜ਼ਤ ਵੀ ਦਿੰਦਾ ਤੇ ਇਨਸ਼ਾਅੱਲਾ ਮਿਹਨਤ ਅੱਲਾਹ ਤਾਲਾ ਕਿਸੇ ਦੀ ਜ਼ਾਇਆ ਨਹੀਂ ਕਰਦਾ, ਠੀਕ ਹੈ। ਮਾਸ਼ਾਅੱਲਾ ਜੀ, ਅਸੀਂ ਲਾਲਾ ਜੀ ਕੋਲੋਂ ਵੀ ਇੰਟਰਵਿਊ ਲਿਆ ਔਰ ਉਹਨਾਂ ਦੀ ਗੱਲਬਾਤ ਨੂੰ ਸੁਣਿਆ। ਉਹਨਾਂ ਦਾ ਕਹਿਣ ਦਾ ਮਕਸਦ ਇਹ ਸੀ ਕਿ ਜਿਹੜਾ ਆਪਣੇ ਉਸਤਾਦਾਂ ਦੀ ਔਰ ਆਪਣੇ ਵਾਲਦੈਨ ਦੀ ਇਹਤਰਾਮ ਕਰਦਾ, ਅੱਲਾਹ ਤਾਲਾ ਉਹਨੂੰ ਦੁਨੀਆਂ ਔਰ ਆਖਰਤ ਦੇ ਵਿੱਚ ਵੀ ਸਿਲਾਹ ਅਦਾ ਕਰਦਾ ਔਰ ਦੁਨੀਆਂ ਤੇ ਉਹਨਾਂ ਦੀ ਇੱਜ਼ਤ ਔਰ ਇਹਤਰਾਮ ਨੂੰ ਵਧਾਉਂਦਾ। ਤੇ ਨਾਜ਼ਰੀਨ, ਤੁਸੀਂ ਸਾਡੇ ਇਸ ਚੈਨਲ ਨੂੰ ਫੋਰ ਯੂ ਨਿਊਜ਼ ਨੂੰ ਸਬਸਕ੍ਰਾਈਬ ਕਰੋ, ਯੂਟਿਊਬ ਤੇ ਇਹਨੂੰ ਦੇਖ ਸਕਦੇ ਹੋ, ਇੰਟਰਵਿਊ ਨੂੰ ਔਰ ਸੁਣ ਸਕਦੇ ਹੋ। ਜਿਹੜੇ ਵੀ ਖਿਲਾੜੀ ਦੇ ਨਾਲ ਤੁਸੀਂ ਮੁਲਾਕਾਤ ਕਰਨਾ ਚਾਹ ਰਹੇ ਹੋ, ਸਾਨੂੰ ਕਮੈਂਟਸ ਕਰੋ, ਵਟਸਐਪ ਕਰੋ ਔਰ ਸਾਨੂੰ
कि केड़े खिलाड़ी दे नाल तुसे मुलाकात करना चाहते हो, असी करांगे तुहाडी मुलाकात और करांगे तुहाडे नाल ढेर सारियां गल्लां। ते सानू हुण इजाजत दिओ कासिम कंबो दे नाल, अल्लाह हाफिज़।